2 ਵਿਸਾਖ 2008 ਬਿਕਰਮੀ ਪੂਰਨ ਸਿੰਘ ਦੇ ਗ੍ਰਹਿ ਪਿੰਡ ਜੇਠੂਵਾਲ। ਜਪ ਜਪ ਨਾਮ ਜੀਵ ਮਿਲੇ ਆਤਮ ਰਸ, ਜੋ ਸਰੂਪੀ ਆਵੇ ਪ੍ਰਭ ਵਸ, ਆਪਣਾ ਭੇਵ ਖੁਲਾਏ ਦੱਸ, ਬੇਮੁਖ ਦਾਤੇ ਜਾਵੇ ਨਸ, ਸੋਹੰਗ ਸ਼ਬਦ ਬਾਣ ਚਲਾਵੇ ਕਲ, ਮਹਾਰਾਜ ਸ਼ੇਰ ਸਿੰਘ ਭਗਤਨ ਕੀਤਾ ਵਸ, ਭਗਤ ਜਨ ਸੋ ਜੋ ਦਰਸ ਸੁਹੰਦੇ, ਭਗਤ ਜਨ ਸੋ ਜੋ ਕਲ ਤਰੰਦੇ, ਭਗਤ ਜਨ ਸੋ ਜੋ ਕਰ ਦਰਸ ਸਰਨ ਪੜੰਦੇ, ਭਗਤ ਜਨ ਸੋ ਜਿਸ ਬਖਸੇ ਜਨ ਆਪ ਬਖਸ਼ਿੰਦੇ, ਭਗਤ ਜਨ ਸੋ ਮਿਲ ਸਾਧ ਸੰਗਤ ਜਨ ਦੂਤਰ ਤਰੰਦੇ, ਭਗਤ ਜਨ ਸੋ ਜਿਨ ਪਾਇਆ ਮੁਰਾਰ ਮਨੋਰ ਮੁਕੰਦੇ, ਭਗਤ ਜਨ ਸੋ ਆਤਮ ਰਸ ਨਿਜਰੋਂ ਚਿਰੰਦੇ, ਭਗਤ ਜਨ ਸੋ ਕਵਲ ਨਾਵ ਅੰਮ੍ਰਿਤ ਬੂੰਦ ਮੁਖ ਚਵਿੰਦੇ, ਭਗਤ ਜਨ ਸੋ ਜਿਸ ਪ੍ਰਭ ਦਸਮ ਦੁਆਰ ਖੁਲੰਦੇ, ਭਗਤ ਜਨ ਸੋ ਜੋ ਕਾਲਯੁਗ ਸਾਧ ਸੰਗਤ ਮਿਲ ਬੈਂਦੇ, ਭਗਤ ਜਨ ਸੋ ਜੋ ਨੇਕ ਲੰਕ ਦਰਸ ਕਰਿੰਦੇ, ਭਗਤ ਜਨ ਸੋ ਜਿਨ ਮਹਾਰਾਜ ਸ਼ੇਰ ਸਿੰਘ ਪ੍ਰਭ ਗੋਬਿੰਦੇ, ਨਜ਼ਰ ਨਾ ਆਵੇ ਪ੍ਰਭ ਨਾ ਰੇਖਾ ਨਾ ਰੂਪ, ਸੁਣ ਕੇ ਨਾਮ ਨਸ ਜਾਉਣ ਦੁਸ਼ਟ ਦੂਤ, ਗੁਰਸਿੱਖ ਸਾਚਾ ਜਿੱਥੇ ਜੋਤ ਤਰੇ, ਵੇਖ ਸੱਚ ਕਲਬੂਤ, ਮਹਾਰਾਜ ਸ਼ੇਰ ਸਿੰਘ ਕਲਯੁਗ ਅੰਦਰ ਜਨ ਭਗਤ ਤੇਰੇ ਹੋਏ ਸਪੂਤ, ਭਗਤਨ ਦੇਵੇ ਪ੍ਰਭ ਆਪ ਵਡਿਆਈ, ਗੁਰ ਚਰਨ ਜਿਸ ਆਸ ਤਕਾਈ, ਜੁਗ ਚੌਥੇ ਜੋਤ ਪ੍ਰਗਟਾਈ, ਨੇਕ ਲੰਕ ਨਾਉ ਰਖਾਈ, ਭਰਮ ਭੁਲੇਖੇ ਸਿੱਟ ਭੁਲਾਈ, ਬੇਮੁਖਾਂ ਪ੍ਰਭ ਸਾਰ ਨ ਪਾਈ, ਈਸ ਜੋਤ ਮਾਤਮੇ ਆਈ, ਦੁਆਪਰ ਕ੍ਰਿਸ਼ਨ ਮੁਰਾਰ ਤ੍ਰੇਤਾ ਰਾਮ ਰੁਗਰਾਈ, ਸਾਜੁਗ ਸਤ ਮਿਰਵਾਨ, ਕਾਲਯੁਗ ਨੇਕ ਲੰਕ ਜੋਤ ਪ੍ਰਗਟਾਈ, ਮਹਾਰਾਜ ਸ਼ੇਰ ਸਿੰਘ ਗੁਣ ਨਿਧਾਨ, ਵੇਦ ਅਥਰਬਣ ਮਾਣ ਗੁਵਾਈ, ਜਾਵੇ ਅਥਰਬਣ ਮਿਟੇ ਅੰਧੇਰਾ, ਕਾਲਯੁਗ ਸਾਂਝ ਸਤ ਸਤਯੁਗ ਸਤ ਸਵੇਰਾ, ਭਗਤ ਜਨਾ ਪ੍ਰਭ ਦਿਸੇ ਨੇਰਾ, ਬੇਮੁਖਾਂ ਕਰ ਮਾਇਆ ਕੇਰਾ, ਸਾਧ ਸੰਗਤ ਪ੍ਰਭ ਕੀਆ ਵਸੇਰਾ, ਮਹਾਰਾਜ ਸ਼ੇਰ ਸਿੰਘ ਸੋ ਜਨ ਉਦਰੇ, ਜਿਨ ਨਾਮ ਲਿਆ ਹੈ ਤੇਰਾ, ਸੋਹੰਗ ਤੀਰ ਰਸਨਾ ਚਿੱਲਾ, ਕੋਈ ਨਾ ਦਿਸੇ ਕੱਕਾ ਬਿੱਲਾ,
ਮਾਣ ਮੁਕਾਵੇ ਪ੍ਰਭ ਬਿਸਮਿਲਾ। ਮਹਾਰਾਜ ਸ਼ੇਰ ਸਿੰਘ ਸਰਬ ਬਣਾਇਆ ਗੁਰਸਿੱਖਾਂ ਕਿਲਾ, ਈਸਰ ਜੋਤ ਕਲ ਯੁਗ ਪੁਰਗਾਸੀ, ਅਗਿਆਨ ਅੰਧੇਰ ਜਨ ਭਗਤ ਵਿਨਾਸੀ। ਝੂਠੀ ਦੇ ਵਿੱਚ ਸੱਚ ਜੋਤ ਪ੍ਰਭ ਵਾਸੀ, ਜੋ ਸਰੂਪੀ ਪ੍ਰਭ ਵਿਰਲੇ ਗੁਰਮੁਖ ਪਾਸੀ। ਪਾਵੇ ਜਨ ਸੋ ਜਿਸ ਪ੍ਰਭ ਦਰਸ ਪਿਆਸੀ, ਮਿਲ ਸਾਧ ਸੰਗਤ ਹੋਏ ਰਾਸੀ। ਬੇਮੁਖ ਜੀਵ ਜੀਵੇ ਕੂੜੇ ਪਰਵਾਸੀ, ਆਤਮਨਾ ਦਿਸੇ ਵਸੇ ਪ੍ਰਭ ਸਵਾਸ ਵਾਸੀ। ਗਰਭ ਵਾਸਨਿਤ ਹੋਏ ਵਾਸੀ, ਭਗਤ ਜਨਾ ਕਰੇ ਬੰਦ ਖਲਾਸੀ। ਸੋਹੰਗ ਸ਼ਬਦ ਜਪੇ ਸਵਾਸ ਵਾਸੀ। ਮਹਾਰਾਜ ਸ਼ੇਰ ਸਿੰਘ ਚਰਨ ਲਾਗ ਜੀਵ ਰਾਸੀ, ਗੁਰ ਚਰਨ ਲਾਗ ਮਿਲੇ ਵਡਦਾਤਾ, ਉਚੁੱਤ ਪਾਰ ਬ੍ਰਹਮ ਪਰਮੇਸ਼ਵਰ ਸਰਬ ਕਲਾ ਕਾ ਗਿਆਤਾ। ਘਟ ਘਟ ਵਸੇ ਆਪ ਜਗਦੀਸ਼ਵਰ, ਪੂਰਨ ਪੁਰਖ ਵਿਦਾਤਾ। ਮਹਾਰਾਜ ਸ਼ੇਰ ਸਿੰਘ ਕਲ ਯੁਗ ਅੰਦਰ, ਗੁਰਮੁਖ ਵਿਰਲੇ ਕਿਸੇ ਪਛਾਤਾ। ਜੋ ਜਨ ਜਾਣੇ ਜਿਸ ਬੂਝ ਬੁਝਾਏ, ਆਤਮ ਦੀਪ ਰੱਬ ਦੀ ਜਗਾਏ। ਬਿਨ ਬਿਨ ਬਾਤੀ ਬਿਨ ਤੇਲ, ਸਾਚੀ ਜੋਤ ਵਿੱਚ ਦੇ ਟਕਾਏ। ਬੈਠ ਵਿੱਚ ਅਡੋਲ ਜੀਵ ਦੇ ਡਗ ਮਗਾਏ। ਸਾਚਾ ਪ੍ਰਭ ਜੀਵ ਵਸੇ ਕੋਲ, ਬੇਮੁਖਾਂ ਕਲ ਨਜ਼ਰ ਨਾ ਆਏ। ਆਤਮ ਦੇਵੇ ਪ੍ਰਭ ਪੜਦੇ ਖੋਲ, ਸੋਹੰਗ ਸ਼ਬਦ ਜੋ ਰਸਨਾ ਗਾਏ। ਮਹਾਰਾਜ ਸ਼ੇਰ ਸਿੰਘ ਪੂਰੇ ਤੋਲੇ ਤੋਲ, ਭਗਤ ਜਨਾ ਹਰ ਪਾਰ ਕਰਾਏ। ਭਗਤ ਭਗਵੰਤ ਦੋਵੇਂ ਏਕ ਰੰਗ, ਸਾਧ ਸੰਗਤ ਦਰਸ ਪ੍ਰਭ ਕਾ ਮੰਗ, ਬਿਨ ਦਰਸ ਆਤਮ ਚੜੇ ਨਾ ਰੰਗ। ਕਾਇਆ ਝੂਠੀ ਜਿਉਂ ਕਾਚੀ ਵੰਗ, ਬੇਮੁਖ ਜਨਮ ਮਾਨਸ ਹੋਇਆ ਭੰਗ। ਗੁਰਮੁਖ ਸੋਹੰਗ ਨਾਮ ਜਪ ਪਾਰ ਗਏ ਲੰਘ। ਮਹਾਰਾਜ ਸ਼ੇਰ ਸਿੰਘ ਨੇਕ ਲੰਕ ਅਵਤਾਰ, ਜੋ ਸਰੂਪੀ ਕਲ ਕੀਆ ਜੰਗ, ਜੋ ਸਰੂਪੀ ਜੋਤ ਆਹਾਰ, ਜੋ ਸਰੂਪੀ ਵਸੇ ਵੇ ਸੰਸਾਰ। ਕਲਯੁਗ ਹੋਏ ਅੰਧ ਅੰਧਿਆਰ, ਨਾ ਦਿਸੇ ਪ੍ਰਭ ਅਸੁਰ ਸੰਘਾਰਨਹਾਰ। ਭਗਤ ਜਨਾ ਹਰ ਪੈਜ ਸਵਾਰਨਹਾਰ। ਮਹਾਰਾਜ ਸ਼ੇਰ ਸਿੰਘ ਨੇਕ ਲੰਕ ਕਲ ਅਵਤਾਰਾ, ਕਲਯੁਗ ਤਾਰੇ ਪ੍ਰਭ ਅਵਤਾਰ। ਝੂਠੇ ਤੰਦੇ ਡੁੱਬਾ ਸੰਸਾਰ, ਨਜ਼ਰ ਨ ਆਇਆ ਸੱਚ ਸਿਰਜਣਹਾਰ।
ਕਰੇ ਖੇਲ ਪ੍ਰਭ ਅਲਖ ਅਪਾਰ। ਦੁਸ਼ਟ ਦੁਰਾਚਾਰ ਮਾਨਸ ਜਨਮ ਗਏ ਹਾਰ, ਭਗਤ ਜਨਾ ਉਦਰੇ ਪਾਰ, ਸੋਹੰਗ ਸ਼ਬਦ ਕੀਆ ਆਧਾਰ। ਦੇਵੇ ਦਰਸ ਸਾਵਲ ਸੁੰਦਰ ਪ੍ਰਭ ਮੁਰਾਰ, ਅੰਮ੍ਰਿਤ ਵਰਖੇ ਨਿਜਾਨੰਦ ਪ੍ਰਭ ਕਿਰਪਾ ਤਾਰ। ਸਾਚਾ ਪ੍ਰਭ ਵਿੱਚ ਦੇ ਵਰਖੇ, ਵਜਰ ਕਪਾੜ ਪ੍ਰਭ ਦੇ ਖੁਲਾਰ। ਅਨਹਦ ਸ਼ਬਦ ਧੁਨ ਉਪਜੇ, ਖੋਲ ਦੇਵੇ ਪ੍ਰਭ ਦਸਮ ਦੁਆਰ। ਮਹਾਰਾਜ ਸ਼ੇਰ ਸਿੰਘ ਕਲ ਯੁਗ ਆ ਕੇ ਭਗਤਨ ਦੇਵੇ ਤਾਰ। ਪ੍ਰਭ ਕੀ ਮਾਇਆ ਕਲ ਯੁਗ ਪਾਈ, ਪਰਮ ਪੁਲੇਖੇ ਸਰਬ ਸਿਸ਼ਟ ਪੁਲਾਈ। ਨਿਰੰਜਣ ਜੋਤ ਨਾਉ ਨੇਕ ਲੰਕ ਰਖਾਈ, ਯੁਗ ਚੌਥਾ ਕਲ ਅੰਤ ਹੋ ਜਾਈ। ਜਗਤ ਭੇਖ ਸਰਬ ਮਿਟ ਜਾਈ, ਅੱਠ ਸੱਠ ਤੀਰਥ ਕੋਈ ਰਹਿਣ ਨਾ ਪਾਈ। ਈਸਾ ਮੂਸਾ ਮਮਦ ਕੁਰਾਨ ਅਜੀਲ ਖਪਾਈ, ਬ੍ਰਹਮਾ ਗਵਾਏ ਮਾਣ, ਵੇਦ ਚਾਰ ਪ੍ਰਭ ਅੰਤ ਕਰਾਈ। ਖਾਣੀ ਬਾਣੀ ਗਗਨ ਪਤਾਲੀ ਜੀਵ, ਜੰਤ ਪ੍ਰਭ ਆਪਣੀ ਜੋਤ ਟਿਕਾਈ। ਸਾਜੁਗ ਸਾਚਾ ਪ੍ਰਭ ਦੇ ਅਲਾਈ, ਸੋਹੰਗ ਸ਼ਬਦ ਕੁਟ ਚਾਰ ਧੁਨ ਵਜਾਈ। ਦਿਸੇ ਪ੍ਰਭ ਏਕ ਕੋਈ ਦੂਸਰ ਨਾਹੀ, ਜੋਤ ਪ੍ਰਗਟਾਵੇ ਮਹਾਰਾਜ ਸ਼ੇਰ ਸਿੰਘ ਕੋਈ ਭੁੱਲੇ ਨਾਹੀ। ਪ੍ਰਭ ਅਨਪੁੱਲ ਜਗਤ ਪਲਾਵਣ ਹਾਰਾ, ਪ੍ਰਭ ਕੋ ਤੂਲ ਜਗਤ ਡੋਲਾਵਣ ਹਾਰਾ। ਪ੍ਰਭ ਅਤੋਲ ਕਾਲਯੁਗ ਤੁਲਾਵਣ ਹਾਰਾ, ਗੁਰਮੁਖ ਰਸਨਾ ਸੁਹੰਗ ਬੋਲ, ਪਾਵੇ ਦਸ ਪ੍ਰਭ ਅਗਮ ਅਪਾਰਾ। ਗਿਆਨ ਗੋਜ ਪ੍ਰਭ ਦੇਵੇ ਪੜਦੇ ਖੋਲ, ਦਿਸੇ ਜੋਤ ਵਿੱਚ ਨਿਜ ਤਾਰਾ, ਮਹਾਰਾਜ ਸ਼ੇਰ ਸਿੰਘ ਚਾਰ ਕੁੰਟ ਵਜਾਵੇ ਢੋਲ। ਸੋਹੰਗ ਸ਼ਬਦ ਚਾਲੇ ਜਗਤ ਦੇ ਅਦਾਰਾ, ਸੋਹੰਗ ਸ਼ਬਦ ਸਤਯੁਗ ਵਰਤਾਇਆ, ਓਂਕੀ ਸਰਿਆਪ ਸੋਹੰਗ ਸਾਚਾ ਸ਼ਬਦ ਚਲਾਇਆ। ਤਰਨੀ ਤਾਰੀ ਸਰ ਨਾਰਾਇਣ, ਨੇਕ ਲੰਗ ਕਰਨਾ ਰਖਾਇਆ। ਸਾਵਨ ਸੁੰਦਰ ਕੁੰਡਲ ਸਿਰ ਮੁਗਟ ਬੈਨ, ਮੁਕੰਦ ਮਨੋਰ ਪ੍ਰਭ ਨਜਰੀ ਆਇਆ। ਮੂਰਤ ਸਹੰਸ ਸਹੰਸ ਪ੍ਰਭ ਨੈਣ, ਜਾ ਦੇਖਾਂ ਤਾਂ ਨਦਰੀ ਆਇਆ। ਮਹਾਰਾਜ ਸ਼ੇਰ ਸਿੰਘ ਜਨ ਭਗਤ ਕਲ ਸੈਣ, ਪਾਣਾ ਜਗਤ ਜੋ ਵਰਤਾਇਆ, ਕਲਯੁਗ ਵਰਤੇ ਪ੍ਰਭ ਕਾ ਪਾਣਾ, ਕੋਈ ਨਾ ਦਿਸੇ ਕਲ ਰਾਜਾ ਰਾਣਾ। ਰਾਉ ਰੰਕ ਪ੍ਰਭ ਇੱਕ ਕਰ ਜਾਣਾ,
ਭਗਤ ਜਨਾ ਪ੍ਰਭ ਸਿਰ ਛਤਰ ਚੁਲਾਣਾ। ਬੇਮੁਖਾਂ ਪ੍ਰਭ ਨਰਕ ਨਿਵਾਸ ਦਵਾਣਾ। ਸੋਹੰਗ ਸ਼ਬਦ ਹਰ ਜਨ ਸਦ ਰਸਨਾ ਗਾਣਾ। ਸਾਧ ਸੰਗਤ ਵਿਟ ਹੋ ਕੁਰਬਾਨਾ। ਮਹਾਰਾਜ ਸ਼ੇਰ ਸਿੰਘ ਚਰਨ ਲਾਗ ਜਿਨ ਪਛਾਣਾ। ਚਰਨ ਆਏ ਜੋ ਜਨ ਦਰਸ ਕਰ ਠਾਰੇ ਤਨ ਮਨ। ਸੋਹੰਗ ਸ਼ਬਦ ਦੇਵੇ ਪ੍ਰਭ ਸਾਚਾ ਤਨ। ਪੁੱਲਾ ਜੀਵ ਸੁਣ ਧਰ ਕੰਨ। ਈਸਰ ਜੋਤ ਸੱਚ ਮਨ ਮਨ। ਹੰਕਾਰੀਆਂ ਕਲ ਜਾਏ ਪ੍ਰਭ ਡਨ। ਆਤਮ ਜੋਤ ਕਢਾਵੇ ਜਨ। ਮਹਾਰਾਜ ਸ਼ੇਰ ਸਿੰਘ ਸਾਚਾ ਸੋਹੰਗ ਸ਼ਬਦ ਜੀਵ ਲਾ ਲੈ ਸਨ। ਸੋਹੰਗ ਸ਼ਬਦ ਪ੍ਰਭ ਜਗਤ ਲੁਟਾਇਆ। ਮੂਰਖ ਮੂਗਧ ਅਣਜਾਣਾ ਪ੍ਰਭ ਨਜ਼ਰ ਨ ਆਇਆ। ਮਦ ਮਾਸ ਆਹਾਰੀ ਆਤਮ ਅੰਧੇਰ ਕਰਾਇਆ। ਸਾਧ ਸੰਗਤ ਪ੍ਰਭ ਚਰਨ ਪਿਆਰੀ। ਪ੍ਰਗਟ ਹੋ ਪ੍ਰਭ ਦਰਸ ਦਿਖਾਇਆ। ਘਰ ਆਏ ਪ੍ਰਭ ਪੈਜ ਸਵਾਰੀ। ਕੋਈ ਨਾ ਜਾਣੇ ਪ੍ਰਭ ਕੀ ਮਾਇਆ। ਸੋਹੰਗ ਸ਼ਬਦ ਖੰਡਾ ਦੋ ਤਾਰੀ। ਬਿਨ ਦੈਂਤਾ ਜਗਤ ਕਾਇਆ। ਮਹਾਰਾਜ ਸ਼ੇਰ ਸਿੰਘ ਜੁਗ ਚੌਥੇ ਵਾਰੀ। ਜੋਤ ਸਰੂਪੀ ਖੇਲ ਰਚਾਇਆ। ਜੋਤ ਸਰੂਪੀ ਪ੍ਰਭ ਵਸੇ ਚਿੱਤ। ਚਰਨ ਲਾਗ ਜੀਵ ਵਿਛੜ ਜਾਏ ਨਾ ਕਿੰਤ। ਝੂਠੀ ਦੁਨੀਆ ਅੰਤ ਮੋਏ ਨਾ ਮਿਤ। ਝੂਠੀ ਦੁਨੀਆ ਅੰਤ ਕੋਈ ਨਾ ਮਿਤ। ਜਾਏ ਜਨਮ ਹਾਰ ਥੋਕਾਂ ਪੈਸਣ ਤਿਤ। ਮਹਾਰਾਜ ਸ਼ੇਰ ਸਿੰਘ ਚਰਨ ਲਾਗ। ਮਾਨਸ ਜਨਮ ਜਾਵੇ ਜੀਵ ਜਿਤ। ਮਾਨਸ ਜਨਮ ਉੱਤਮ ਵਿੱਚ ਲੱਖ ਚੁਰਾਸੀ। ਕਰ ਦਰਸ ਪ੍ਰਭ ਹੋਏ ਬੰਦ ਖਲਾਸੀ। ਜੋਤ ਪ੍ਰਗਟਾਈ ਕਰ ਪ੍ਰਭ ਅਵਨਾਸੀ। ਪੈਜ ਰਖਾਈ ਪ੍ਰਭ ਸਰਬ ਕਟ ਵਾਸੀ। ਮਹਾਰਾਜ ਸ਼ੇਰ ਸਿੰਘ ਤੇਰੀ ਸਰਨ ਆਈ ਸਿਸ਼ਟ ਸਭ ਤਰ ਜਾਸੀ। ਸੋ ਜਨ ਤਰੇ ਸੋ ਜਨ ਸਰਨੀ ਆਇਆ। ਧਾਰ ਖੇਲ ਪ੍ਰਭ ਚਤੁਰ ਪੁਜ ਕਹਾਇਆ। ਕਲਯੁਗ ਦੇਵੇ ਹਾਰ ਸਾਜੁਗ ਸਾਚਾ ਸਾਚੇ ਸਤਿਗੁਰ ਲਾਇਆ। ਸਰਬ ਕਲ ਖੁਆਰ ਸੋਹੰਗ ਸਾਚਾ ਸ਼ਬਦ ਚਲਾਇਆ। ਉਹ ਪਰੇ ਰਹਿਣ ਭੰਡਾਰ ਆਪ ਟੁੱਟ ਟੋਟ ਕਦੇ ਨਾ ਆਇਆ। ਮਹਾਰਾਜ ਸ਼ੇਰ ਸਿੰਘ ਤੇਰੀ ਸਾਰ ਪਾਵੇ ਸੋ। ਜਿਨ ਵਿੱਚੋਂ ਅਗਿਆਨ ਮਿਟਾਇਆ। ਅਗਿਆਨ ਅੰਧੇਰ ਵਿੱਚ ਦੇਹ ਮਿਟਾਵੇ।
ਸਾਚੀ ਜੋਤ ਆਤਮ ਦੀਪ ਜਗਾਵੇ। ਅੰਮ੍ਰਿਤ ਚਿਰਨਾ ਪ੍ਰਭ ਚਿਰਨੋ ਚਿਰਾਵੇ। ਬੂੰਦ ਅੰਮ੍ਰਿਤ ਕਵਲ ਨਾਭ ਮੁਖ ਖੁਲਾਵੇ। ਜੋਤ ਨਰਿੰਜਣ ਵਿੱਚ ਪ੍ਰਭ ਨਜ਼ਰੀ ਆਵੇ। ਮਹਾਰਾਜ ਸ਼ੇਰ ਸਿੰਘ ਕਿਰਪਾ ਕਰ, ਸਾਚੀ ਜੋਤ ਸੰਗ ਜੋਤ ਮਿਲਾਵੇ। ਪ੍ਰਭ ਕਲਯੁਗ ਭੇਖ ਵਟਾ ਗਿਆ, ਪ੍ਰਭ ਜੋ ਸਰੂਪੀ ਪਹਿਰਿਆ ਬਾਨਾ। ਪ੍ਰਭ ਸਿੱਠ ਸਬਾਈ ਕਾ ਗਿਆ, ਬੈਠ ਵਿੱਚ ਬਵਾਣਾ। ਸੋਹੰਗ ਸ਼ਬਦ ਜਗਤ ਚਲਾ ਗਿਆ, ਵਰਤਾਇਆ ਆਪਣਾ ਪਾਣਾ। ਪ੍ਰਭ ਸਵਨ ਤਖਤੋਂ ਲਾ ਗਿਆ, ਕੋਈ ਰਹੇ ਨਾ ਰਾਜਾ ਰਾਣਾ। ਚਾਰ ਵਰਨ ਇੱਕ ਕਰਾ ਗਿਆ, ਨੇਕ ਲੰਕ ਨਾਉਂ ਰਖਾਣਾ। ਜਨ ਭਗਤਾਂ ਦਰਸ ਦਿਖਾ ਗਿਆ, ਹਰ ਰੰਗ ਜਿਨ੍ਹਾਂ ਨੇ ਮਾਣਾ। ਵਿੱਚੋਂ ਹੋਮੇ ਮੋਹ ਚੁਕਾ ਗਿਆ, ਵਿੱਚ ਸਾਚੀ ਜੋਤ ਟਿਕਾਣਾ। ਦੇਹਾਂ ਦੇ ਅੰਧਿਆਰ ਮਿਟਾ ਗਿਆ, ਜੋ ਸਰੂਪੀ ਵਿੱਚ ਸਮਾਣਾ। ਪ੍ਰਭ ਆਪਣਾ ਭੇਵ ਆਪ ਖੁਲਾ ਗਿਆ, ਅੰਮ੍ਰਿਤ ਬੂੰਦ ਮੁਖ ਚਵਾਣਾ। ਹਿਰਦੇ ਰੰਗ ਮਜੀਠ ਚੜਾ ਗਿਆ, ਉਤਰੇ ਨਾ ਕੋਟ ਤੋਂ ਪਾਣਾ। ਪ੍ਰਭ ਭਗਤਾਂ ਵਿੱਚ ਸਮਾ ਗਿਆ, ਕਰਮ ਪੂਰਬ ਆਪ ਪਛਾਣਾ। ਮਹਾਰਾਜ ਸ਼ੇਰ ਸਿੰਘ ਸੋਹੰਗ ਸ਼ਬਦ ਸੱਚ ਲਿਖਾ ਗਿਆ, ਸਾਜੁਗ ਸਾਚਾ ਜੋ ਵਰਤਾਣਾ। ਸਾਜੁਗ ਮਿਲੇ ਭਗਤਾਂ ਸੱਚ ਵਖਰ, ਸੋਹੰਗ ਸ਼ਬਦ ਪੜਾਵੇ ਇੱਕ ਅੱਖਰ। ਮੇਟ ਮਿਟਾਵੇ ਆਤਮ ਅੰਧੇਰ ਚੱਖੜ, ਮਹਾਰਾਜ ਸ਼ੇਰ ਸਿੰਘ ਜੋਤ ਪਾਵੇ, ਸੋ ਦਿਸੇ ਕਲਯੁਗ ਅੱਖਰ। ਚਾਰ ਯੁਗ ਪ੍ਰਭ ਭਗਤਨ ਦਾਤਾ, ਆਪ ਪਿਤਾ ਆਪ ਮਾਤਾ। ਭਗਤਾਂ ਬਖਸ਼ੇ ਦਾਤਾਂ, ਸੋਹੰਗ ਗੁਰਸਿੱਖ ਈਸਰ ਸੱਚਾ ਜਾਤਾ। ਭਗਤ ਜਨਾ ਪ੍ਰਭ ਦਰਸ ਵੱਡਾ ਜਗਨਾਤਾ, ਦੇਵੇ ਦਰਸ ਪ੍ਰਗਟ ਹੋ ਪ੍ਰਭ ਪੁਰਖ ਬਦਾਤਾ। ਆਪਣੇ ਰੰਗ ਰਵੇ ਪ੍ਰਭ ਰੰਗ ਰਾਤਾ, ਕਰ ਪਾ ਪ੍ਰਭ ਅਵਨਾਸੀ ਜਗ ਜੀਵਨ ਦਾਤਾ। ਕਲਯੁਗ ਵਿਰਲੇ ਗੁਰਮੁਖ ਪਛਾਤਾ, ਮਹਾਰਾਜ ਸ਼ੇਰ ਸਿੰਘ ਗੁਰਸਿੱਖਾਂ ਸਿਰ ਅੰਤ ਹੱਥ ਟਿਕਾਤਾ। ਅੰਤ ਕਾਲ ਪ੍ਰਭ ਹੋਏ ਸਹਾਇਕ, ਕਲਯੁਗ ਅਗਨ ਨਾ ਪੋਹੇ ਮਾਇਕ। ਸਾਚਾ ਪਿਤ ਸਾਚਾ ਖਸਮ ਆਪ ਨਾਇਕ, ਸੇਠ ਸਬਾਈ ਆਪ ਦਾਇਕ। ਕਰੇ ਸੋ ਜਨ ਮਨ ਪਾਇਕ, ਭਗਤ ਜਨਾ ਹਰ ਦਰਸ ਦਿਖਾਇਕ। ਅੰਤ ਕਾਲ ਜਮ ਨੇੜ ਨਾ ਆਇਕ, ਜੋਤ ਸਰੂਪ ਵਿੱਚ ਬਵਾਣ ਬਿਠਾਇਕ। ਸੱਚ ਖੰਡ ਪ੍ਰਭ ਨਿਵਾਸ ਦਵਾਇਕ, ਅੰਤ ਕਾਲ ਪ੍ਰਭ ਹੋਏ ਸਹਾਇਕ।
ਮਹਾਰਾਜ ਸ਼ੇਰ ਸਿੰਘ ਤੇਰੀ ਵਡਿਆਈ, ਭਗਤ ਜਨਾ ਅੰਤ ਕਾਲ ਹੋਏ ਸਹਾਇਕ। ਭਗਤ ਜਨਾ ਸੂਝੇ ਪ੍ਰਭ ਤੇਰਾ ਦਾਰ, ਊਚ ਅਗੰਮ ਅਥਾ ਪ੍ਰਭ ਕਰ ਤੇਰਾ ਕਾਰ, ਦਿਸੇ ਬੇਪਰਵਾਹ ਅਵਤਾਰ ਸਾਚਾ ਨਰ। ਗੁਰਸਿਖ ਜੋਤ ਮਿਲ ਜਾ ਅੰਤ ਨ ਜਾਏ ਮਾਰ, ਮਹਾਰਾਜ ਸ਼ੇਰ ਸਿੰਘ ਦੱਸੇ ਸਾਚਾ ਰਾ। ਰਸਨਾ ਸਿਮਰੋ ਹਰ ਹਰ, ਰਸਨਾ ਹਰ ਹਰ ਗੁਣ ਗਾਓ, ਮੋਹਨ ਮਾਧਵ ਨਿਜ ਮੇ ਪਾਓ। ਆਦ ਸੰਦੇਸਾ ਦਿਸੇ ਸੱਚ ਰਾਹੂ, ਕਾਲ ਯੁਗ ਸੋਹੰਗ ਸਾਚੀ ਨਾਓ। ਰਸਨਾ ਜਪ ਜੀਵ ਪਾਰ ਪਰਾਓ, ਭਗਤ ਵਸ਼ਲ ਪ੍ਰਗਟੇ ਪ੍ਰਭ ਚਰਨ ਲੱਗ ਜਾਓ। ਮਾਨਸ ਜਨਮ ਕਲ ਸਫਲ ਕਰਾਓ, ਮਿਲ ਸਾਧ ਸੰਗਤ ਰਸਨਾ ਹਰ ਗੁਣ ਗਾਓ। ਜਗਨਨਾਥ ਗੋਪਾਲ ਮੁਖ ਪਨੀ ਪ੍ਰਭ ਸੁਰੰਗ ਪਾਓ, ਪ੍ਰਭ ਜੋਤ ਪ੍ਰਗਟਾਵੇ ਆਪ ਪ੍ਰਭ ਤਨ ਤਨੀ। ਆਤਮ ਤ੍ਰਿਪਤ ਕਰ ਦਰਸ ਮਟਾਓ, ਤਨ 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 ਗੁਰਸਿੱਖ ਜਿਸ ਚਰਨ ਸੰਗ ਬਣੀ। ਸਾਜੁਗ ਸਾਚੇ ਭਗਤ ਜਣਾਓ, ਮਹਾਰਾਜ ਸ਼ੇਰ ਸਿੰਘ ਆਇਆ ਘਰ ਕਲ ਗਣੀ। ਅਮਰਾ ਪਦ ਪਾਓ ਗੁਰ ਮਿਲ, ਅਮਰਾ ਪਦ ਪਾਓ ਸਾਚੀ ਜੋਤ ਵਿੱਚ ਜੋਤ ਮਿਲਾਓ। ਸੱਚ ਖੰਡ ਸਾਚਾ ਸੱਚ ਆਸਣ ਲਾਓ, ਵਿੱਚ 84 ਫਿਰ ਗੇੜ ਨਾ ਪਾਓ। ਪ੍ਰਭ ਅਵਨਾਸੀ ਜੀਵ ਭੁੱਲ ਨਾ ਜਾਓ, ਸ੍ਰਿਸ਼ਟ ਸ੍ਰਿਸ਼ਟ ਨਿਵਾਸੀ ਕਲਯੁਗ ਭੁੱਲ ਨਾ ਜਾਓ, ਮਹਾਰਾਜ ਸ਼ੇਰ ਸਿੰਘ ਸਰਬ ਦਾਸਨ ਦਾਸੀ ਕਰੋ ਦਰਸ ਗੁਰਸਿੱਖ ਡੁੱਲ ਨਾ ਜਾਓ। ਆਤਮ ਦਰਸ ਦੇਵੇ ਪ੍ਰਭ ਗੁਣ ਨਿਧਾਨ, ਕਲਯੁਗ ਪ੍ਰਗਟੇ ਵਿਸ਼ਨੂੰ ਭਗਵਾਨ। ਕਲਯੁਗ ਜੀਵ ਭੁੱਲ ਗਏ ਅਣਜਾਣ, ਜਨ ਭਗਤ ਪ੍ਰਭ ਲਏ ਪਛਾਣ। ਭਗਤ ਭਗਵੰਤ ਦੋਵੇਂ ਮਿਲ ਕੇ ਇੱਕ ਹੋ ਜਾਣ, ਨੇਕ ਲੰਕ ਜਾਮਾ ਤਾਰ ਵਿਛੜਿਆ ਮੇਲ ਮਿਲਾਣ। ਕਲਯੁਗ ਪ੍ਰਗਟ ਨਰ ਅਵਤਾਰ, ਸੋਹੰਗ ਆਇਆ ਸ਼ਬਦ ਚਲਾਣ। ਕਣਕਪੁਰੀ ਪ੍ਰਭ ਜਾਮਾ ਤਾਰ, ਕਲਯੁਗ ਹੋਏ ਬੈਠਾ ਯੁਗ ਚਾਰ ਪ੍ਰਧਾਨ। ਭਗਤ ਜਨਾ ਪ੍ਰਭ ਪਾਈ ਸਾਰ, ਮਹਾਰਾਜ ਸ਼ੇਰ ਸਿੰਘ ਜੋ ਸਰੂਪੀ ਕਲ ਅਵਤਾਰ। ਜੋਤ ਸਰੂਪ ਜਗਤ ਵਰਤਾਰਾ, ਏਕ ਜੋਤ ਕਰੇ ਜੀਵ ਜੰਤ ਦੇ ਵਡਿਆਰਾ। ਕਲਯੁਗ ਪ੍ਰਗਟਿਆ ਨੇਕ ਲੰਕ ਨਰ ਅਵਤਾਰਾ, ਗੁਰਮੁਖ ਵਿਰਲੇ ਗੁਰ ਸ਼ਬਦ ਵਿਚਾਰਾ, ਕਰੇ ਦਰਸ ਪ੍ਰਭ ਗੁਰਸਿੱਖ ਆਤਮ ਦੁਆਰਾ। ਉਤਰੇ ਮਨ ਭੁੱਖ ਦੇਵੇ ਜੋਤ ਪ੍ਰਭ ਭਗਤ ਭੰਡਾਰਾ, ਸਿਸ਼ਟ ਸਬਾਈ ਭੋਗੇ ਦੁੱਖ ਨਜ਼ਰ ਨ ਆਏ ਪ੍ਰਭ ਗਿਰਦਾਰਾ। ਸਫਲ ਕਰਾਈ ਮਾਤ ਨਾ ਕੁੱਖ, ਮਾਨਸ ਜਨਮ ਮੂਰਖ ਮੁਗਦ ਗੁਵਾਰਾ।
ਕਾਜੁ ਜੀਵ ਪੁੱਲੇ ਮਦਮਾਸੀ ਕੀ ਆ ਰਸਨ ਆਹਾਰਾ ਆਤਮ ਮਾਣਕ ਮੋਤੀ ਕਲ ਗਿਆ ਰੁੱਲ ਨਜ਼ਰ ਨਾ ਆਇਆ ਪ੍ਰਭ ਸੱਚ ਪਤਾਰਾ ਝੂਠੇ ਤੰਦੇ ਲਾਗ ਕਾਜੁਗ ਡੁੱਬਾ ਸਰਬ ਸੰਸਾਰਾ ਮਹਾਰਾਜ ਸ਼ੇਰ ਸਿੰਘ ਸੋਹੰਗ ਸ਼ਬਦ ਦੇਵੇ ਜਨ ਭਗਤ ਭੰਡਾਰਾ ਆਕਾਸ਼ ਜੋਤ ਪ੍ਰਭ ਜੋਤ ਤਰਾਈ ਸਾਚਾ ਮੰਡਲ ਡੱਗ ਮੰਗਾਏ ਅਛਲ ਅਡੋਲ ਬੈਠਾ ਇੱਕ ਹਰ ਰਾਏ ਜੋ ਸਰੂਪੀ ਜੋਤ ਪਵਨ ਪਾਣੀ ਅਗਨ ਮੇਰਿਆ ਸਮਾਏ ਸਾਚਾ ਕਰ ਪ੍ਰਕਾਸ਼ ਜੋਤ ਤੀਨ ਲੋਕ ਮੇਰਿਆ ਸਮਾਏ ਨੈਣ ਮੁਦਾਰ ਆਪ ਰੰਗ ਹੋਤ ਪਤਾਲ ਬਾਸਕ ਬੈਠਾ ਆਸਣ ਲਾਏ ਕਲਯੁਗ ਜੋਤ ਕਰ ਪ੍ਰਕਾਸ਼ ਨੇਕ ਲੰਕ ਮਾਤ ਨਾਮ ਰਖਾਏ ਨੇਕ ਲੰਕ ਨਰ ਅਵਤਾਰ ਖੰਡ ਬ੍ਰਹਿਮੰਡ ਦੇ ਉਲਟਾਏ ਆਪ ਅਭੇਦ ਕੋਈ ਭੇਦ ਨਾ ਜਾਣੇ ਅੰਤ ਕਾਲ ਬ੍ਰਹਮਾ ਵਿੱਚ ਜੋਤ ਮਲਾਏ ਬ੍ਰਹਮਾ ਮਿਟੇ ਵੇਦ ਵੇਦਾਂ ਤਾਂ ਚੌਥੇ ਯੁੱਗ ਪ੍ਰਭ ਖੇਲ ਰਚਾਏ ਸਤਯੁਗ ਪ੍ਰਗਟੇ ਪ੍ਰਭ ਭਗਤ ਗਿਆਤਾ ਸਿੰਘ ਪਾਲ ਹੱਥ ਸਿਸ਼ਟ ਫੜਾਏ ਦੇਵੇ ਗਿਆਨ ਆਪ ਗੁਣਦਾਤਾ ਭਗਤ ਜਨਾ ਸਿਰ ਹੱਥ ਟਿਕਾਏ ਤੁਰੂ ਅੰਤ ਮਿਟੇ ਤੁਰਵਾਸ ਕਲਯੁਗ ਅੰਦਰ ਗਿਆ ਵਕਤ ਚੁਕਾਏ ਸਾਚਾ ਸਿੱਖ ਕਰੇ ਖੰਡ ਸੱਚ ਵਾਸ ਸਵਰਨ ਸੱਚ ਦੁਰਬਾਨ ਅਖਵਾਏ ਜੋ ਸਰੂਪੀ ਪ੍ਰਭ ਕਾ ਵਾਸ ਜਾਂ ਦੇਖੋ ਤਾਂ ਪ੍ਰਭ ਨਜ਼ਰੀ ਆਏ ਗੁਰਸਿੱਖ ਕਾਲ ਭਾਈ ਥਾਹੇ ਚੇਤ ਸਿੰਘ ਖੰਡ ਸੱਚ ਬਹਾਏ ਅਵਗੁਣ ਬਖਸ਼ੇ ਪ੍ਰਭ ਗੁਣਤਾਸ ਸਿੱਖ ਪੂਤ ਮਾਨਸ ਜਨੋ ਫਿਰ ਦਵਾਏ ਗੁਰਚਰਨ ਜਿਸ ਰਖਾਈ ਆਸ ਅੰਤ ਕਾਲ ਜਮ ਨੇੜ ਨਾ ਆਏ ਸਤਿਗੁਰ ਪੂਰਾ ਸਦ ਹੈ ਪਾਸ ਕਲਯੁਗ ਜੀਵ ਪ੍ਰਭ ਭੁੱਲ ਨਾ ਜਾਏ ਮਹਾਰਾਜ ਸ਼ੇਰ ਸਿੰਘ ਸਦਦਾਸਨ ਦਾਸ ਕਰ ਦਰਸ ਜੀਵ ਆਤਮ ਡੋਲ ਨਾ ਜਾਏ ਆਤਮ ਨਿਰਮਲ ਜੀਵ ਜੋਤ ਨਿਰਾਲੀ ਸੱਚੇ ਸਤਿਗੁਰ ਵਿੱਚ ਦੇ ਸਮਾਲੀ ਕਿਉਂ ਨਾ ਦਿਸੇ ਵਿੱਚ ਬਨਵਾਲੀ ਕਿਉਂ ਨਾ ਦਿਸੇ ਵਿੱਚ ਬਨਵਾਲੀ ਸਿਸ਼ਟ ਸਾਰੀ ਕੂੜੀ ਥੀਸੇ ਅੰਤ ਕਾਲ ਨਾ ਕੋਈ ਵਾਲੀ ਬਿਨ ਪ੍ਰਭ ਅੰਤ ਕੋਈ ਨਾ ਦਿਸੇ ਅੰਤ ਕਾਲ ਗੁਰ ਕਰੇ ਰਖਵਾਲੀ ਸਾਧ ਸੰਗਤ ਗੁਰ ਚਰਨ ਚੁਕਾਏ ਸੀਸੇ ਦੀਪਕ ਜੋਤ ਜਨ ਦੇ ਵਿੱਚ ਬਾਲੀ ਭਗਤ ਜਨਾ ਕਲ ਕਰੇ ਨਾ ਕੋਈ ਰੀਸੇ ਈਸਰ ਜੋਤ ਜਨਾ ਪ੍ਰਗਟਾਲੀ ਮਹਾਰਾਜ ਸ਼ੇਰ ਸਿੰਘ ਸਾਚਾ ਪ੍ਰਭ ਦਿਸੇ ਚਰਨ ਪ੍ਰੀਤ ਜਿਨਾ ਲਗਾ ਲਈ ਗੁਰ ਚਰਨ ਪ੍ਰੀਤ ਕਰ ਪ੍ਰਭ ਪਾਇਆ ਪ੍ਰਭ ਸਾਚਾ ਮਨ ਚੀਤ ਕਰ
ਆਤਮ ਤ੍ਰਿਖਾ ਦੇ ਬਜਾਇਆ। ਗੁਰ ਸਾਚੀ ਰੀਤ ਕਰ ਸੋਂਗ ਸ਼ਬਦ ਸਾਚਾ ਰਾਜਨਾਇਆ। ਗੁਰਸਿੱਖ ਰਸਨਾ ਜੀਤ ਕਰ ਨਾਮ ਰਾਗ ਸੋਂਗ ਸੱਚ ਗਾਇਆ। ਮਹਾਰਾਜ ਸ਼ੇਰ ਸਿੰਘ ਗੁਰਚਰਨ ਪ੍ਰਤੀਤ ਕਰ ਕਾਲਯੁਗ ਪ੍ਰਗਟੇ ਰਘੁਰਾਇਆ। ਕਾਲਯੁਗ ਵਕਤਵ ਹਾ ਗਿਆ ਫਿਰ ਹੱਥ ਨ ਆਵੇ ਪ੍ਰਭ ਸਾਚਾ ਜੋਤ ਪ੍ਰਗਟਾ ਗਿਆ। ਬੇਮੁਖਾਂ ਨਜ਼ਰ ਨਾ ਆਵੇ ਗੁਰਮੁਖਾਂ ਹਉਮੈ ਰੋਗ ਗਵਾ ਗਿਆ। ਵਿੱਚ ਸਾਚੀ ਜੋਤ ਜਗਾਵੇ ਕਰ ਭਗਤ ਨੂੰ ਭੋਗ ਲਗਾ ਗਿਆ। ਕਰੋ ਦਰਸ ਸਾਚੀ ਮਨ ਪਾਵੇ ਪ੍ਰਭ ਕਾਲਯੁਗ ਅੰਤ ਕਰਾ ਗਿਆ। ਨੇਕ ਲੰਕ ਨਾਉ ਰਖਾਵੇ ਕੁੰਟ ਚਾਰ ਹਾਹਾਕਾਰ ਕਰਾ ਗਿਆ। ਮਰੇ ਸ੍ਰਿਸ਼ਟ ਭੁੱਖ ਦੇ ਹਾਵੇ ਪ੍ਰਭ ਸਾਚਾ। 2008 ਬਿਗਰਹਿ ਪਿੰਡ ਜੇਠੂ। ਨਾਮ ਜੀ ਮਿਲੇ ਆਤਮ ਰਾਮ ਉਸ ਰੂਪੀ ਆਵੇ। ਦਸ ਬੇਮੁਖਤ ਸ਼ਬਦ ਬਾਣ ਚਲਾ ਭਗਤਨ ਕੀਤਾ ਵਾਸ ਦਰਸ ਸੁਹੰਦੇ ਭਗਤ ਜੇ ਭਗਤ ਜਨ ਸੋ ਜੋ ਕਰ ਦਰਸ ਪੜੰਦੇ ਭਗਤ ਜਨ ਜਨ ਆਪ ਬਖਸ਼ ਆਦ ਸੰਗਤ ਜਨ ਦੂਤਰ ਤਰ ਮਨੋਰ ਮੁਕ ਦਸ ਚਿਰੋਂ ਚਿਰੰਦ ਭਗ ਅੰਮ੍ਰਿਤ ਬੂੰਦ ਮੁਖ ਚਵੇ ਪ੍ਰਭ ਦਸਮ ਦਵੇ ਸੋਹੋ ਕਾਲਯੁਗ ਸਾਧ ਸੰਗਤ ਸੋ ਏ ਕਲੰਕ ਦਰਸ ਮਹਾਰਾਜ ਸ਼ੇਰ ਸਿੰਘ ਨਜ਼ਰ ਨਾ ਆਵੇ ਪ੍ਰਭ ਨਪ ਕੇ ਨਾਮ ਨਸੂਤ ਗੁਰਸਿੱਖ ਸਤਰੇ ਸੱਚ ਕਲਬੂਤ ਮਹਾਰਾਜ ਸਰ ਭਗਤ ਤੇਰੇ ਹੋਏ ਸੋ ਪ੍ਰਭ ਆਪ ਵਡੇ ਗਿਸ ਆਸਤ ਕਾ ਜੋ ਗਟਾਈ ਕਲੰਕ ਨਉ ਰਖਾ ਸਿਸ਼ਟ ਭੁਲਾਈ ਬੇਮੁਖ ਪਾਈ ਈਸਰ ਜੋਤ ਆਈ ਦੁਆਪਰ ਪੁਰਾਰ ਪੁਰਾਈ ਸਾਜੁਗ ਨੇਕ ਲੰਕ ਜੋਤ ਗੁਣ ਨਦਾਨ ਵੇਦ ਅਥਰਵਣੀ ਮਿਟਿਆ ਦੇ ਰਾਹ ਕਾਲਯੁਗ ਸਤਯੁਗ ਨਾ ਪ੍ਰਭ ਦਿਸੇ ਨੇਰਾ ਬੇਮੁਖ ਮਾਇਆ ਕੇਰਾ ਸਾਧ ਸਭ ਸੇਰਾ ਮਹਾਰਾਜ ਸ਼ੇਰ ਸਿੰਘ ਸੋ ਜਾਣੇ ਉਦ ਜਿਨ ਨਾਮ ਲਿਆ ਹੈ ਸੋਹੰਗ ਸੇ ਕੱਕਾ ਬਿੱਲਾ ਮਾਣ ਮਿਲਾ ਸਿੰਘ ਗੁਰਸਿੱਖਾਂ ਕਲਯੁਗ ਪ੍ਰਗਾਸ ਅਗੇ ਜਨ ਪਾਈ ਦੇ ਵਿੱਚ ਅੱਜ ਜੋਤ ਪ੍ਰਭ ਵਾਸੀ ਜੋ ਗੁਰਮੁਖ ਪਾਸੀ ਸੋ ਸ ਪਿਆਸੀ ਮਿਲ ਸਾਸੀ ਬੇਮੁਖ ਜੀਵ ਜੀਸੀ ਆਤਮ ਨਾ ਦਿਸੇ ਵਸ ਸਵਾਸ ਵਾਸੀ ਹੋਏ ਵਾਸੀ ਭਗਤ ਜਲਾਸੀ ਵਾਂਗ ਸ਼ਬਦ ਜਪੀ ਸ਼ੇਰ ਸਿੰਘ ਜੀਵ ਰਾਸੀ ਗਲੇ ਵਡਦਾਤਾ ਪਾਰ ਬ੍ਰਹਮ ਸਰਬ ਕਲਾ ਘੱਟ ਘੱਟ ਵਸੇ ਆ ਪੂਰਨ ਪੁਰਖ ਵਦਾਤਾ ਮਾਂ ਅੰਦਰ
ਗੁਰਮੁਖ ਵਿਰਲੇ ਕਿਸ ਜਨ ਜਾਣੇ ਜਿਸ ਆਤਮ ਦੀਪ ਰੱਬ ਦੀ ਬਿਨ ਬਾਤੀ ਉਤ ਵਿੱਚ ਦੇ ਟਕਾਏ ਢੋਲ ਦੇ ਡਗਮ।